हे गुरु जी का खालसा, हे गुरु जी की फतेह। अनमोल विचार चैनल विच तुहाडा स्वागत। अपनी अज दी वीडियो दा विषय है श्री जपजी साहिब जी दे पाठ दी महानता। जो मनुख वी जपजी साहिब जी दी बाणी नूं पूरा मन ला के पूरे भरोसे दे नाल गुरु नानक पातशाह जी नूं हाजर नाजर जप के करता है, उस दी हर एक मनोकामना हर अरदास जरूर पूरी हुंदी है। ਇਹ ਹੋ ਹੀ ਨਹੀਂ ਸਕਦਾ ਕਿ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਸੀਂ ਅਰਦਾਸ ਬੇਨਤੀ ਕੀਤੀ ਹੋਵੇ ਅਤੇ ਸਾਡੀ ਅਰਦਾਸ ਪੂਰੀ ਹੋ। ਕਮੀ ਸਾਡੇ ਵਿੱਚ ਆ। ਅਸੀਂ ਹੀ ਜਦੋਂ ਬਾਣੀ ਪੜ੍ਹਦੇ ਹਾਂ ਤਾਂ ਸਾਡਾ ਮਨ ਡਾਵਾਡੋਲ ਰਹਿੰਦਾ ਹੈ, ਸਾਡਾ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਪੱਕਾ ਨਹੀਂ ਹੁੰਦਾ। ਪਰ ਭਰੋਸੇ ਵਾਲੇ ਮਨੁੱਖਾਂ ਦੀ ਹਰ ਇੱਕ ਮਨੋਕਾਮਨਾ ਹਰ ਅਰਦਾਸ ਜ਼ਰੂਰ ਪੂਰੀ ਹੋ ਜਾਂਦੀ ਹੈ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਜੋ ਮਨੁੱਖ ਕਿਸੇ ਵੀ ਪਰੇਸ਼ਾਨੀ ਕਰਕੇ ਪਰੇਸ਼ਾਨ ਹੋਵੇ ਤਾਂ ਜੇਕਰ ਉਹ ਜਪਜੀ ਸਾਹਿਬ ਜੀ ਦਾ ਪਾਠ ਪੂਰੇ ਭਰੋਸੇ ਦੇ ਨਾਲ ਕਰੇ, ਇੱਕ ਮਨ ਇੱਕ ਚਿੱਤ ਹੋ ਕੇ ਕਰੇ, ਅਤੇ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤ ਵੇਲੇ ਕਰੇ। ਭਾਵ ਕਿ ਜਪਜੀ ਸਾਹਿਬ ਜੀ ਦੀ ਬਾਣੀ ਜੋ ਮਨੁੱਖ ਅੰਮ੍ਰਿਤ ਵੇਲੇ ਪੜ੍ਹਦੇ ਨੇ ਸਭ ਤੋਂ ਵੱਧ ਲਾਹਾ ਉਹ ਖੱਟਦੇ ਨੇ। ਤਾਂ ਫਿਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ, ਅਤੇ ਜੋ ਵੀ ਮਨ ਦੀ ਅਰਦਾਸ ਆ ਬੇਨਤੀ ਆ ਉਹ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦੇਣੀ ਆ। ਅਤੇ ਜੋ ਮਨੁੱਖ ਧਨ ਦੀ ਕਮੀ ਕਰਕੇ ਪਰੇਸ਼ਾਨ ਰਹਿੰਦੇ ਨੇ, ਜਾਂ ਕਈ ਮਨੁੱਖ ਕਹਿ ਦਿੰਦੇ ਆ ਕਿ ਅਸੀਂ ਮਿਹਨਤ ਪੂਰੀ ਕਰਦੇ ਹਾਂ ਪਰ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ, ਤੇ ਇੱਥੇ ਮਹਾਂਪੁਰਖ ਜੀ ਇੱਕ ਯੁਕਤੀ ਦੱਸਦੇ ਨੇ। ਪਾਤਸ਼ਾਹ ਕਹਿੰਦੇ ਕਾਰੋਬਾਰ ਘਾਟੇ ਵਿੱਚ ਚੱਲ ਰਿਹਾ ਹੋਵੇ, ਮਿਹਨਤ ਦਾ ਪੂਰਾ ਫਲ ਨਾ ਮਿਲਦਾ ਹੋਵੇ, ਘਰ ਵਿੱਚ ਪੈਸੇ ਦੀ ਤੰਗੀ ਹੋਵੇ, ਤਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਤੋਂ ਬਾਅਦ 5 ਜਪਜੀ ਸਾਹਿਬ ਜੀ ਦੇ ਪਾਠ ਦੀ ਸੇਵਾ ਕਰਨੀ। 40 ਦਿਨ ਵੀ ਜੇਕਰ ਅਸੀਂ ਜਪਜੀ ਸਾਹਿਬ ਜੀ ਦੇ 5 ਪਾਠ ਇੱਕੋ ਚੌਪੜੇ ਦੇ ਵਿੱਚ ਕਰਦੇ ਹਾਂ ਤਾਂ ਸਾਡੇ ਮਨ ਦੀ ਹਰ ਅਰਦਾਸ ਹਰ ਇੱਛਾ ਪੂਰੀ ਹੁੰਦੀ ਆ। ਜੋ ਵੀ ਭਾਵਨਾ ਰੱਖ ਕੇ ਬਾਣੀ ਪੜ੍ਹਾਂਗੇ ਉਹ ਭਾਵਨਾ ਜ਼ਰੂਰ ਪੂਰੀ ਹੋਵੇਗੀ। ਉਹ ਭਾਵਨਾ ਚਾਹੇ ਤਨ ਪੱਖੋਂ ਹੋਵੇ, ਚਾਹੇ ਤਨ ਪੱਖੋਂ ਚਾਹੇ ਮਨ ਪੱਖੋਂ, ਹਰ ਇੱਕ ਅਰਦਾਸ ਬੇਨਤੀ ਪੂਰੀ ਹੋਵੇਗੀ। ਪਰ ਜਦੋਂ ਵੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅੰਗ ਸੰਗ ਮਹਿਸੂਸ ਕਰਕੇ ਭਰੋਸੇ ਦੇ ਨਾਲ ਪਾਠ ਕਰਨਾ ਹੈ ਤਾਂ ਫਿਰ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਮਨ ਦੀ ਹਰ ਅਰਦਾਸ ਜ਼ਰੂਰ ਪੂਰੀ ਕਰਨਗੇ। ਤਾਂ ਫਿਰ ਆਓ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤਾਂ ਹਰ ਹਾਲ ਦੇ ਵਿੱਚ ਕਰਨਾ ਹੀ ਕਰਨਾ। ਪਰ ਜੇਕਰ ਮਨ ਦੀ ਕੋਈ ਇੱਛਾ ਹੈ ਕੋਈ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਨਿਤਨੇਮ ਤੋਂ ਬਾਅਦ 5 ਜਪਜੀ ਸਾਹਿਬ ਜੀ ਦੇ ਪਾਠ ਇੱਕੋ ਚੌਪੜੇ ਦੇ ਵਿੱਚ ਬੈਠ ਕੇ ਕਰਨੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਬਾਹ ਫੜਨਗੇ, ਜ਼ਰੂਰ ਅਰਦਾਸ ਬੇਨਤੀ ਪੂਰੀ ਕਰਨਗੇ।